प्रभु अपने कुदरत नाल अपने लोकां दियां अखां नूं चानण देवेगा। हालेलुया। बाप ते बेटी ते रूह पाक ते नाम ते आमीन। साडे प्रभु यीशु मसीह दा फसल खुदा बाप दा प्रेम ते रूह पाक दी सांझ तुहार नाल होवे अते तुहाडी रूह नाल भी होवे। प्यारे भराओ ते भैणो, 40 साल पहला असीं यीशु मसीह दे जन्मदिन की खुशी ते त्यौहार मनाया। अज वो मुबारक दिहाड़ा है जद माँ मरियम अते संधि यूसुफ ने येशु नूं हैकल विच भेंट चढ़ाया। बाहरी तौर पर येशु शरीयत नूं पूरा कर रहा सी, पर असल विच वो अपने ईमानदार लोकां नूं मिलन लई आ रहा सी। रूपाक दी प्रेरणा नाल शमाउन अते अन्ना हैकल विच आए। उसे ही रूपाक नाल भरपूर होके उन्होंने मसीह नूं पछाण लिया अते खुशी नाल उस नूं मान लिया। उही रूपाक दी अगवाई नाल असी भी मसीह दे दर्शन करन दे लई खुदा दी हैकल विच चलीए। असी प्रार्थना करिए। ये खुदा, तू सारे चानण दा मुढ़ अते सोमा है। गैर कौमां लई प्रगट होए खुदाई चानण नूं तू आज दे दिन धर्मी आत्मी शमाउन नूं जाहर कीता। असी हलीमी नाल बेनती करदे हाँ कि तू अपने लोकां दीआं प्रार्थनावां नूं सुण अते अपने रहम नाल इन्हां मोमबत्तियां नूं बरकत दे अते पाक बना। इन्हां नूं अपने हत्थ विच फड़दे होए असी तेरे नाम दी वडियाई करदे हाँ, तां जो नेकी दे राह उत्ते चल के असी उस सदी वी छानण विच पहुँच जाइए जो कदी नहीं बुझदा, साडे प्रभु यीशु मसीह दे राहीं। आमीन। आवो असी प्रभु नूं मिलन लई शांति विच जाइए। चाहते
ये खुदा असी तेरे मेहर भरे प्यार नो तेरी हैकल विच हासिल कीता है। ये प्रभु तेरे नाम वांग तेरी वडियाई धरती दियां अंदम हदां तक पहुँचती है। तेरा सज्जा हथ बछाउण वाले नियां नाल भरिया है। कुदरत वाले खुदा स्वर्ग दे विच बड़े आई महिमा हो वे खुदा दी यीशु मसीह इकलौती बेटी पाप दे असी प्रार्थना करिए। ये पूरी कुदरत वाले ते कहाल खुदाम मनुखी शरीर विच प्रगट होए तेरे तोम उत्पन्न इकलौते बेटे दे हैकल विच भेंड चढ़ाए जाण वाले दिन तेरे अगे खटे हुए अपने ईमानदारा उत्ते तरस नाल वेख बख्श देखी असी तेरे फसल राही शुद्ध किते मन नाल तेरे अगे पेश किते जाइए। साडे प्रभु यीशु मसीह तेरे बेटे दे राही जो तेरे नाल रूपाक दी एकदा विच जीवंदा ते राज करदा है सदा तुम सदा तीक आमीन। पाठ पहला मिलाकी नबी दा ग्रंथ होसा तीन बाप एक है तो चार आय तक। महान प्रभु इसका उत्तर दिंदा है मैं अपना संदेश वाहक अपना राह त्याग करन दे लई कल रहा हाँ। तत् प्रभु जिस दी तुसी उड़ीक कर रहे हो
अचानक अपने मंदिर विच आ पहुंचेगा। सो संदेशवाहक जिसनों तुसी देखना पसंद करोगे आके मेरे नेम की घोषणा करेगा, पर उस दे आने वाले दिन नू कौन सह सकेगा अति उस दे सामने खड़े होके कौन बचेगा। उस नियार दी आग अति चंगी सफाई करने वाले साबण वांग होवेगा। सो मेरा संदेह वाग सोना शुद्ध करने वाले सुनियारे दी वांग होवेगा, क्योंकि जिस तरह सुनियारा चांदी जां सोने नू आग विच पा के शुद्ध करता है, उसी तरह प्रभु दा संदेश वाग प्रोहिता नू शुद्ध करेगा, तां जो प्रभु दे सामने ठीक प्रकार दियां पेटां चढ़ाउण। तद यहूदा अते जरूसलम दे लोकां दियां लियांदियां पेटां तू प्रभु उस तरह खुश होवेगा जिस तरह वो पुराने समय विच हुंदा सी। ए प्रभु दी पाक बाणी है। खुदा दा शुक्र होवे। करो सीता ईश करो सीता ईश बुलंदी।
ਤੁਹਾਡੇ ਨਾਲ ਹੋਵੇ ਅਤੇ ਤੁਹਾਡੀ ਰੂਹ ਨਾਲ ਵੀ ਹੋਵੇ। ਪਾਠ ਪਵਿੱਤਰ ਅੰਜੀਲ ਦਾ ਸੰਦ ਲੂਕਾ ਦੇ ਅਨੁਸਾਰ ਤੇਰੀ ਵਡਿਆਈ ਹੋਵੇ ਐ ਪ੍ਰਭੂ। ਜਦੋਂ ਮੂਸਾ ਦੇ ਵਿਧਾਨ ਅਨੁਸਾਰ ਉਹਨਾਂ ਦੇ ਸ਼ੁੱਧੀਕਰਨ ਦਾ ਦਿਨ ਆਇਆ ਤਾਂ ਉਹਨਾਂ ਨੇ ਉਸਨੂੰ ਪ੍ਰਭੂ ਦੇ ਸਾਹਮਣੇ ਪੇਸ਼ ਕਰਨ ਲਈ ਯਰੂਸ਼ਲੇਮ ਵਿੱਚ ਲਿਆਂਦਾ। ਜਿਵੇਂ ਪ੍ਰਭੂ ਦੇ ਵਿਧਾਨ ਵਿੱਚ ਲਿਖਿਆ ਹੋਇਆ ਹੈ ਕਿ ਹਰ ਜੇਠਾ ਪੁੱਤਰ ਪ੍ਰਭੂ ਲਈ ਪਵਿੱਤਰ ਮੰਨਿਆ ਜਾਵੇਗਾ ਅਤੇ ਉਹਨਾਂ ਲਈ ਚੜ੍ਹਾਈ ਜਿਵੇਂ ਪ੍ਰਭੂ ਦੇ ਵਿਧਾਨ ਵਿੱਚ ਲਿਖਿਆ ਹੈ। ਖੁੰਗਿਆਂਗ ਦਾ ਇੱਕ ਜੋੜਾ ਜਾਂ ਕਬੂਤਰ ਦੇ ਦੋ ਬੱਚੇ। ਉਸ ਸਮੇਂ ਯਰੂਸ਼ਲੇਮ ਵਿੱਚ ਸ਼ਮਾਉਨ ਨਾਂ ਦੇ ਇੱਕ ਆਦਮੀ ਸੀ ਜੋ ਧਰਮੀ ਅਤੇ ਭਗਤ ਸੀ ਅਤੇ ਉਹ ਇਸਰਾਇਲ ਦੇ ਦਿਲਾਸੇ ਦੀ ਉਡੀਕ ਵਿੱਚ ਸੀ ਅਤੇ ਰੂਪਾਕ ਉਸ ਉੱਤੇ ਸੀ। ਰੂਪਾਕ ਵੱਲੋਂ ਉਸ ਉੱਤੇ ਇਹ ਪ੍ਰਗਟ ਕੀਤਾ ਗਿਆ ਸੀ ਕਿ ਪ੍ਰਭੂ ਦੇ ਮਸੀਹ ਨੂੰ ਵੇਖਣ ਤੋਂ ਪਹਿਲਾਂ ਉਹ ਮੌਤ ਨਹੀਂ ਵੇਖੇਗਾ। ਰੂਪਾਕ ਦੀ ਹਦਾਇਤ ਨਾਲ ਉਹ ਹੈਕਲ ਵਿੱਚ ਆਇਆ ਜਦੋਂ ਬੱਚੇ ਯੇਸ਼ੂ ਦੇ ਮਾਂ ਪਿਓ ਨੇ ਉਸਨੂੰ ਵਿਧਾਨ ਦੀ ਰੀਤ ਨੂੰ ਪੂਰੀਆਂ ਕਰਨ ਲਈ ਅੰਦਰ ਲਿਆਂਦਾ ਤਾਂ ਸ਼ਮਾਉਨ ਨੇ ਉਸਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਅਤੇ ਖੁਦਾ ਦੀ ਉਸਤਤ ਕੀਤੀ ਅਤੇ ਕਿਹਾ, ਪ੍ਰਭੂ ਹੁਣ ਤੂੰ ਆਪਣੇ ਵਚਨ ਅਨੁਸਾਰ ਆਪਣੇ ਦਾਸ ਨੂੰ ਸ਼ਾਂਤੀ ਨਾਲ ਵਿਦਾ ਕਰ ਕਿਉਂਕਿ ਮੇਰੀਆਂ ਅੱਖਾਂ ਨੇ ਤੇਰੀ ਮੁਕਤੀ ਵੇਖ ਲਈ ਹੈ ਜਿਸ ਨੂੰ ਤੂੰ ਸਭ ਲੋਕਾਂ ਦੀਆਂ ਨਜ਼ਰਾਂ ਦੇ ਸਾਹਮਣੇ ਤਿਆਰ ਕੀਤਾ ਹੈ। ਇਹ ਹਰ ਕਮਾਨ ਦੇ ਗਿਆਨ ਲਈ ਚਾਨਣ ਹੈ ਅਤੇ ਤੇਰੀ ਕੌਮ ਇਸਰਾਇਲ ਦਾ ਮਾਨ ਹੈ। ਯੇਸ਼ੂ ਦੇ ਬਾਰੇ ਦੱਸਿਆ ਗਈਆ ਇਹ ਗੱਲਾਂ ਸੁਣ ਕੇ ਉਸਦੇ ਮਾਂ ਪਿਓ ਦੰਗ ਰਹੀ ਗਏ। ਸ਼ਮਾਉਨ ਨੇ ਉਹਨਾਂ ਨੂੰ ਆਸ਼ੀਸ਼ ਦਿੱਤੀ ਅਤੇ ਉਸਦੀ ਮਾਤਾ ਮਰੀਮ ਨੂੰ ਕਿਹਾ, ਵੇਖ ਇਹ ਬੱਚਾ ਇਸਰਾਇਲ ਵਿੱਚ ਬਹੁਤਿਆਂ ਦੇ ਡਿੱਗਣਾ ਅਤੇ ਉੱਠਣ ਲਈ ਠਹਿਰਾਇਆ ਗਿਆ ਅਤੇ ਇੱਕ ਨਿਸ਼ਾਨ ਜਿਸਦਾ ਵਿਰੋਧ ਕੀਤਾ ਜਾਵੇਗਾ ਅਤੇ ਇੱਕ ਤਲਵਾਰ ਤੇਰੇ ਆਪਣੇ ਦਿਲ ਨੂੰ ਵੀ ਵਿੰਨ ਦੇਵੇਗੀ। ਤਾਂ ਜੋ ਬਹੁਤ ਸਾਰੇ ਮਨਾਂ ਦੇ ਵਿਚਾਰ ਪ੍ਰਗਟ ਕੀਤੇ ਜਾਣ। ਉੱਥੇ ਹੰਨਾ ਨਾਂ ਦੀ ਇੱਕ ਨਬੀਆ ਸੀ ਜੋ ਆਸ਼ਰ ਦੀ ਕਬੀਲੇ ਵਿੱਚੋਂ ਫਨਵੇਲ ਦੀ ਥੀ ਸੀ। ਉਹ ਬਹੁਤ ਬੁੱਢੀ ਹੋ ਗਈ ਸੀ। ਉਹ ਆਪਣੇ ਕੁਆਰਪਣ ਤੋਂ ਬਾਅਦ 7 ਸਾਲ ਆਪਣੇ ਪਤੀ ਦੇ ਨਾਲ ਰਹੀ ਸੀ ਅਤੇ ਫਿਰ ਵਿਧਵਾ ਹੋ ਗਈ ਸੀ। ਉਹ 84 ਸਾਲ ਦੀ ਸੀ। ਉਹ ਹੈਕਲ ਵਿੱਚੋਂ ਕਦੀ ਬਾਹਰ ਨਹੀਂ ਜਾਂਦੀ ਸੀ ਸਗੋਂ ਦਿਨ ਰਾਤ ਵਰਤ ਅਤੇ ਪ੍ਰਾਰਥਨਾ ਨਾਲ ਆਰਾਧਨਾ ਕਰਦੀ ਰਹਿੰਦੀ ਸੀ। ਉਸਨੇ ਉਸੇ ਵਕਤ ਆ ਕੇ ਖੁਦਾ ਦਾ ਧੰਨਵਾਦ ਕੀਤਾ ਅਤੇ ਉਸਦੇ ਬਾਰੇ ਉਹਨਾਂ ਸਾਰਿਆਂ ਨੂੰ ਦੱਸਿਆ ਜਿਹੜੇ ਯਰੂਸ਼ਲੇਮ ਦੀ ਮੁਕਤੀ ਦੀ ਉਡੀਕ ਵਿੱਚ ਸਨ। ਪ੍ਰਭੂ ਦੇ ਵਿਧਾਨ ਅਨੁਸਾਰ ਸਭ ਕੁਝ ਪੂਰਾ ਕਰਕੇ ਉਹ ਗਲੀਲ ਵਿੱਚ ਆਪਣੇ ਸ਼ਹਿਰ ਨਾਸਰਤ ਨੂੰ ਮੁੜ ਗਏ। ਬਾਲਕ ਕਦ ਅਤੇ ਤਾਕਤ ਵਿੱਚ ਵੱਧਦਾ ਗਿਆ ਅਤੇ ਗਿਆਨ ਨਾਲ ਭਰਪੂਰ ਹੁੰਦਾ ਗਿਆ ਅਤੇ ਖੁਦਾ ਦੀ ਮਿਹਰ ਉਸ ਉੱਤੇ ਸੀ। ਇਹ ਪ੍ਰਭੂ ਦੀ ਪਵਿੱਤਰ ਅੰਜੀਲ ਹੈ। ਤੇਰੀ ਮਹਿਮਾ ਹੋਵੇ ਐ ਮਸੀਹਾ। ਅੱਜ ਅਸੀਂ ਪ੍ਰਭੂ ਯੇਸ਼ੂ ਦਾ ਮੰਦਿਰ ਦੇ ਵਿੱਚ ਸਮਰਪਣ ਦੀ ਤਿਉਹਾਰ ਮਨਾ ਰਹੇ ਹਾਂ। ਜਿਵੇਂ ਅਸੀਂ ਅੰਜੀਲ ਵਿੱਚੋਂ ਸੁਣਿਆ ਹੈ, ਖੁਦਾ ਦੇ ਨੇਮ ਜੋ ਮੂਸਾ ਦੇ ਰਾਹੀਂ ਦਿੱਤਾ ਗਿਆ, ਇਸ ਦੇ ਰਾਹੀਂ ਜੋ ਜੇਠਿਆਂ ਨੂੰ ਜਨਮ ਦਿੰਦਾ ਹੈ ਉਹਨਾਂ ਦੇ ਸ਼ੁੱਧੀਕਰਨ ਦੇ ਲਈ ਅਤੇ ਪਲੋਠੇ ਨੂੰ ਖੁਦਾ ਦੇ ਅੱਗੇ
समर्पण करने के लिए मंदिर दे विच जाना है। उस रीत ने पूरा करते हुए संत यूसुफ ते माँ मरियम अपने जेठा पुत्र नो खुदा दे अगे चढ़ावन दे लई मंदिर दे विच गए। प्रभु येशु जो जेठा पुत्र है वो इकलौता पुत्र है, खुदा दा इकलौता पुत्र है। तो इसी करके जिवें पुराने समय विच नबियां दे राही प्रभु ने कहा है, अचानक वो प्रभु जिसनों तुसी चाहुंदा है, जिसकी तुसी तलाश दे विच है या इंतजार दे विच है, वो अचानक मंदिर दे विच आवेगा। अते उस दे आवना कितना भयानक है इसे भी दसेगा, मेरे समझ में बारूक दरा ही दसेगा कि जो खुदा आवना है दो तरह आवे प्रभु आवेगा। अचानक जो आवेगा तो ये प्रभु येशु दा पहला आमद या पहले पहुंचना इसी तरह से एक बालक बन के वो मंदिर दे विच पहुंचा है, बाद विच वो पूरन महिमे दे नाल फिर पहुंचेगा, दोबारा पहुंचेगा, थद नीया करन दे लई वो आवना है। पर हुन जदों प्रभु येशु मंदिर दे विच आउंदा है, मरियम ते यूसुफ अपने इकलौते पुत्र नूं अपने जेठे पुत्र नूं खुदा दे अगे समर्पण करन लई आ रहा है, पर प्रभु येशु अपने लोकां नूं मिलन दे लई मंदिर दे विच पहुंचा है। ते उस नूं पहचानन वाले कुछ लोग है जिन्हां नूं पवित्र आत्मा उत्थे लेकर आया है अते उन्हां नूं इशारा दिता है कि ये ही मसीहा है, जिहदे विच शमाउन है, हन्ना है। उन्हां दे जरिए जदों वो प्रभु येशु नूं पहचानता है कि ये मसीहा है, वो आनंदित हो जाता है। ते संत शमाउन इस तरह कहणगे, प्रभु जी हुण तां मैनूं विदा कर लवो, क्योंकि जिस मुक्ति दी मैं भाल विच हाँ, मैं अपने अखी उस नूं वेख लिया है। असी जदों ये दिन मनाउंदे हाँ, असी याद करना है कि असी जदों गिरजे दे विच आउंदा है उस वेले प्रभु येशु साढ़े सामने आउंदा है। जिवें कि यरूशलेम मंदिर दे विच बहुत सारे लोग मौजूद सी, उन्हां दे विचों दो तीन जने उसनों पहचान लिया है, ठीक इसी तरह ही हर रोज़ जदों प्रभु येशु साढ़े विचकार आउंदा है। प्रभु इसलिए आउंदा है अपने आप नूं समर्पण करन दे लई। समर्पण जो है खुदा दे लई समर्पण करना, इहदा मतलब यह है कि खुदा दे अगे कुरबानी चढ़ाना। प्रभु येशु मसीह दा समर्पण भी संपूर्ण तद होवेगा जदों वो कालवरी पहाड़ उत्ते अपने आप नूं पूरी तरह खुदा बाप दे हथ विच कुरबानी दे रूप दे विच समर्पण करनगे। अते अलतार ते हर रोज़ प्रभु येशु साढ़े लई कुरबान हुंदा है ते साढ़े सामने प्रगट हुंदा है कि असी जदों मंदिर दे विच आउंदा है, पवित्र कुरबानी दे विच भाग लैंदा है कि असी प्रभु येशु नूं पहचानता है। जेकर असी पहचानता है तो फिर असी शमाउन ते अन्ना दी तरह साढ़े दिल विचों भी ये आना चाहिदा है, प्रभु जी मैनू हुण विदा कर लवो क्योंकि मैं सच में जो मुक्ति है उसने मेरे अखी देखिया है, अपने हथ विच लिया है, अपने दिल विच स्वीकार किया है। अते इस दे नाल इंसान की मुक्ति दे लई जो पाल है वो डीक है ये संपूर्ण हो जाता है। तो हर रोज़ इसी तरह संपूर्ण होके अपने दिलों खुश होके वापस जाना चाहिदा है। जेकर इस तरह हुंदा नहीं है इहदा मतलब ये है कि साढ़े विच बहुत कुछ है जो बदलन वाले है,
जो सानू प्रभु येशु नू पहचानन नहीं दिंदा है उन्हां नू जे बदलेगा खुदा दी रूह आत्मा जे साडे अंदर कम करनगे तो फिर असी प्रभु येशु नू पहचान के खुशी दे नाल खुदा दे घर विचो अपनी जिंदगी बिताउण दे लई अगे जा सकते ने। अज दे दिन समर्पित लोकां दी दिन भी मनाया जांदा है। समर्पित लोगों भी प्रभु येशु दे नाल इसी तरह खुदा दे अगे जो समर्पण किया है इसी मकसद नाल है कि उन्हां दे समर्पित जीवन जो कुरबानी है उदे राही कलीसिया दे राही बहुत सारे लोगों नू मुक्ति मिल जावे। जिवें प्रभु येशु मसीह दा समर्पण भी संपूर्णता कलवरी पहाड़ ते होया ठीक इसी तरह ही समर्पित लोगों की जिंदगी की कुरबानी दे राही दुनिया भर के लोगों नू मुक्ति दे जो चानन है वो मिल जावे ये पूरा होना चाहिदा है। असी इसी करके विशेष तौर पर समर्पित लोगों के लिए प्रार्थना करिए कि उन्होंने जीवन खुदा दे लई समर्पित है तो ये बलि दे रूप दे विच कुरबानी दे रूप दे विच वो संपूर्ण तौर पर खुदा दे अगे समर्पण कर सकन। असी अपने बाकी सब जरूरतां नूं भी खुदा दे अगे सौंपीए विशेष तौर पर उन्हां सब बीमारां दे लई जिन्हां ने प्रार्थना दे लई मंग कीती है। प्रभु दे जो मौजूदगी मंदिर दे विच जदों प्रभु येशु प्रगट होया उसने पहचान के शमौन ते हन्ना ने खुशी दे नाल खुदा दी महिमा कीता अते बाकी सब लोगों नू उन्होंने दसिया है। इसी तरह हर कोई प्रभु येशु नू पहचान के प्रभु येशु नू मिल के तंदुरुस्ती पा के खुदा दी महिमा करे अते खुदा दी महिमा दे बारे होर लोगों नू भी दस सके। मेरा सब है तेरा करो कर।
ਭੈਣ ਤੇ ਭਰਾਓ ਪ੍ਰਾਰਥਨਾ ਕਰਿਓ ਕਿ ਸਾਡੀ ਤੇ ਤੁਹਾਡੀ ਇਹ ਕੁਰਬਾਨੀ ਪੂਰੀ ਕੁਦਰਤ ਵਾਲੇ ਖੁਦਾ ਬਾਪ ਨੂੰ ਕਬੂਲ ਹੋਵੇ। ਪ੍ਰਭੂ ਇਸ ਕੁਰਬਾਨੀ ਨੂੰ ਤੁਹਾਡੇ ਹੱਥਾਂ ਦੇ ਵਿੱਚੋਂ ਆਪਣੇ ਨਾਮ ਦੇ ਉਸਤ ਵਡਿਆਈ ਲਈ ਨਾਲੇ ਸਾਡੇ ਤੇ ਸਾਰੇ ਪਾਕ ਕਲੀਸਿਆ ਦੇ ਭਲੇ ਲਈ ਕਬੂਲ ਕਰੇ। ਇਹ ਪ੍ਰਭੂ ਬਖਸ਼ ਦੇ ਕਿ ਸਾਡੇ ਨਜ਼ਰਾਨੇ ਤੈਨੂੰ ਪਸੰਦ ਆਵਣ, ਆਪਣੀ ਕਲੀਸਿਆ ਉੱਤੇ ਮਿਹਰ ਕਰ, ਜੋ ਤੇਰੀ ਇੱਛਾ ਅਨੁਸਾਰ ਤੇਰੇ ਤੋਂ ਉਤਪੰਨ ਇਕਲੌਤੇ ਬੈਠੇ ਬੇਦਾਗ ਲੇਲੇ ਦੀ ਕੁਰਬਾਨੀ ਸਾਰੇ ਸੰਸਾਰ ਦੀ ਜੀਵਨ ਅਤੇ ਮੁਕਤੀ ਲਈ ਤੈਨੂੰ ਛਡਾਉਂਦੀ ਹੈ। ਤੂੰ ਜੋ ਜੀਉਂਦਾ ਤੇ ਰਾਜ ਕਰਦਾ ਹੈ ਸਦਾ ਤੋਂ ਸਦਾ ਠੀਕ। ਆਮੇਨ। ਪ੍ਰਭੂ ਤੁਹਾਡੇ ਨਾਲ ਹੋਵੇ ਅਤੇ ਤੁਹਾਡੇ ਰੂਹ ਨਾਲ ਵੀ ਹੋਵੇ। ਤੁਸੀਂ ਆਪਣੇ ਦਿਲ ਪ੍ਰਭੂ ਵੱਲ ਲਗਾਵੋ। ਅਸੀਂ ਆਪਣਾ ਦਿਲ ਪ੍ਰਭੂ ਵੱਲ ਲਗਾਉਂਦੇ ਹਾਂ। ਆਪਣੇ ਪ੍ਰਭੂ ਖੁਦਾ ਦਾ ਧੰਨਵਾਦ ਕਰੀਏ। ਇਹ ਸਹੀ ਅਤੇ ਯੋਗ ਹੈ। ਇਹ ਪ੍ਰਭੂ ਪਵਿੱਤਰ ਬਾਪ ਪੂਰੀ ਕੁਦਰਤ ਵਾਲੇ ਤੇ ਗਾਲ ਖੁਦਾ, ਇਹ ਸੱਚਮੁੱਚ ਸਹੀ ਅਤੇ ਯੋਗ ਹੈ ਮੁਕਤੀ ਪਾਉਣ ਦਾ ਰਾਹ ਹੈ ਕਿ ਅਸੀਂ ਹਰ ਵੇਲੇ ਤੇ ਹਰ ਥਾਂ ਯੇਸ਼ੂ ਮਸੀਹ ਆਪਣੇ ਪ੍ਰਭੂ ਦੇ ਰਾਹੀ ਤੇਰਾ ਧੰਨਵਾਦ ਕਰੀਏ। ਅੱਜ ਦੇ ਦਿਨ ਅਸੀਂ ਤੇਰੇ ਬੈਠੇ ਦੇ ਹੇਕਲ ਵਿੱਚ ਭੇਂਡ ਚੜਾਉਣੇ 'ਚ ਜਾਣ ਦੀ ਯਾਦ ਕਰਦੇ ਹਾਂ, ਜੋ ਤੇਰੇ ਵਾਂਗ ਅਕਾਲ ਅਤੇ ਪ੍ਰਤਾਪ ਵਾਲਾ ਹੈ। ਉਸ ਨੂੰ ਰੂਹ ਪਾਕ ਨੇ ਇਸਰਾਇਲ ਕੌਮ ਦੀ ਸ਼ਾਨ ਅਤੇ ਸਾਰੀਆਂ ਕੌਮਾਂ ਦੇ ਚਾਨਣ ਵਜੋਂ ਪ੍ਰਗਟ ਕੀਤਾ। ਸਾਡੇ ਦਿਲ ਖੁਸ਼ੀ ਨਾਲ ਭਰਪੂਰ ਹਨ ਕਿਉਂਜੋ ਅਸੀਂ ਤੇਰੀ ਮੁਕਤੀ ਦੇ ਦਰਸ਼ਨ ਕੀਤੇ ਹਨ। ਇਸ ਲਈ ਫਰਿਸ਼ਤਿਆਂ ਅਤੇ ਮਹਾਫਰਿਸ਼ਤਿਆਂ ਅਤੇ ਸਾਰੇ ਸੁਰਗੀ ਲਸ਼ਕਰਾਂ ਨਾਲ ਮਿਲ ਕੇ ਅਸੀਂ ਤੇਰੀ ਮਹਿਮਾ ਦੇ ਗੀਤ ਗਾਉਂਦੇ ਹੋਏ ਇਹ ਐਲਾਨ ਕਰਦੇ ਹਾਂ। ਇਹ ਪ੍ਰਭੂ ਤੂੰ ਸੱਚਮੁੱਚ ਪਾਕ ਹੈ ਅਤੇ ਸਭ ਪਵਿੱਤਰ ਦਾਦ ਸੋਮਾ ਹੈ। ਇਸ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਤਰੇਲ ਪੈਂਦੀ ਹੈ ਉਸੇ ਤਰ੍ਹਾਂ ਤੂੰ ਆਪਣੇ ਰੂਹ ਪਾਕ ਨੂੰ ਭੇਜ ਕੇ ਇਹਨਾਂ ਨਸਰਾਨੀਆਂ ਨੂੰ ਪਵਿੱਤਰ ਕਰ, ਤਾਂ ਜੋ ਇਹ ਸਾਡੇ ਲਈ ਸਾਡੇ ਪ੍ਰਭੂ ਯੇਸ਼ੂ ਮਸੀਹ ਦਾ ਬਦਨ ਅਤੇ ਲਹੂ ਬਣ ਜਾਵੇ। ਉਸਨੇ ਆਪਣੀ ਮਰਜ਼ੀ ਨਾਲ ਆਪਣੇ ਆਪ ਨੂੰ ਦੁੱਖ ਤ੍ਰਸਿਆਂ ਲਈ ਸੌਂਪਦੇ ਹੋਏ ਰੋਟੀ ਲਈ ਧੰਨਵਾਦ ਕਰਦੀ ਆ, ਰੋਟੀ ਥੋੜ੍ਹੀ ਅਤੇ ਆਪਣੇ ਛੇਲਿਆਂ ਨੂੰ ਦਿੱਤੀ ਕਹਿੰਦੇ ਹੋਏ
ਤੁਸੀਂ ਸਾਰੇ ਇਹ ਲਵੋ ਅਤੇ ਇਸ ਵਿੱਚੋਂ ਖਾਵੋ ਕਿਉਂ ਜੋ ਇਹ ਮੇਰਾ ਬਦਨ ਹੈ ਜਿਹੜਾ ਤੁਹਾਡੇ ਲਈ ਕੁਰਬਾਨ ਕੀਤਾ ਜਾਵੇਗਾ। ਇਸੇ ਤਰ੍ਹਾਂ ਭੋਜਨ ਕਰਨ ਤੋਂ ਬਾਅਦ ਉਸਨੇ ਪਿਆਲਾ ਲਿਆ, ਇੱਕ ਵਾਰ ਫਿਰ ਧੰਨਵਾਦ ਕਰਦਿਆਂ ਪਿਆਲਾ ਆਪਣੇ ਛੇਲਿਆਂ ਨੂੰ ਦਿੱਤਾ। ਇਹ ਕਹਿੰਦੇ ਹੋਏ, ਤੁਸੀਂ ਸਾਰੇ ਇਹ ਲਵੋ ਅਤੇ ਇਸ ਵਿੱਚੋਂ ਪੀਓ ਕਿਉਂ ਜੋ ਇਹ ਮੇਰੇ ਲਹੂ ਦਾ ਪਿਆਲਾ ਹੈ, ਨਵੇਂ ਮਤੇ ਸਦੀ ਵਿਨੇਮ ਦਾ ਲਹੂ, ਜੇ ਤੁਹਾਡੇ ਅਤੇ ਬਹੁਤਿਆਂ ਵਾਸਤੇ ਗੁਨਾਹਾਂ ਦੀ ਮਾਫ਼ੀ ਲਈ ਵਹਾਇਆ ਜਾਵੇਗਾ। ਮੇਰੀ ਯਾਦ ਵਿੱਚ ਇਹ ਕਿਰਿਆ ਕਰੋ। ਇਮਾਨ ਦਾ ਭੇਦ। ਪ੍ਰਭੂ ਯੀਸੂ ਤੋ ਆਪਣੀ ਸਲੀਬ ਤੇ ਜੀਉ ਚੜ ਦੇਣਾ ਸਾਨੂੰ ਮੋਤ ਕੀਤਾ ਤੂੰ ਦੁਨੀਆ ਇਹ ਪ੍ਰਭੂ ਸੀ ਯਿਸੂ ਮਸੀਹ ਦੀ ਮੌਤ ਅਤੇ ਉਸਦੀ ਜੀ ਉੱਠਣ ਦੀ ਯਾਦਗਾਰੀ ਨੂੰ ਮਨਾਉਂਦੇ ਹੋਏ ਤੈਨੂੰ ਜੀਵਨ ਦੀ ਰੋਟੀ ਅਤੇ ਮੁਕਤੀ ਦਾ ਪਿਆਲਾ ਛਡਾਉਂਦੇ ਹਾਂ। ਅਸੀਂ ਤੇਰਾ ਧੰਨਵਾਦ ਕਰਦੇ ਹਾਂ ਕਿਉਂ ਜੋ ਤੂੰ ਸਾਨੂੰ ਇਸ ਯੋਗ ਠਹਿਰਾਇਆ ਕਿ ਅਸੀਂ ਤੇਰੀ ਹਜ਼ੂਰੀ ਵਿੱਚ ਦਾਖਲ ਹੋ ਕੇ ਤੇਰੀ ਸੇਵਾ ਕਰੀਏ। ਅਸੀਂ ਹਲੀਮੀ ਨਾਲ ਦੁਆ ਕਰਦੇ ਹਾਂ ਕਿ ਮਸੀਹ ਦੇ ਬਦਨ ਅਤੇ ਲਹੂ ਵਿੱਚ ਹਿੱਸਾ ਲੈਣ ਦੁਆਰਾ ਅਸੀਂ ਰੂਹ ਪਾਕ ਦਰਾਹੀ ਏਕਤਾ ਵਿੱਚ ਬੱਝੇ ਰਹੀਏ। ਹੇ ਪ੍ਰਭੂ, ਸਾਰੇ ਧਰਤੀ ਉੱਤੇ ਫੈਲੀ ਹੋਈ ਆਪਣੀ ਕਲੀਸਿਆ ਨੂੰ ਯਾਦ ਕਰ ਅਤੇ ਉਸਨੂੰ ਸਾਡੇ ਸੰਤ ਪਾਪਾ ਫ੍ਰਾਂਸਿਸ ਨੂੰ, ਸਾਡੇ ਬਿਸ਼ਪਾਂ ਫ੍ਰੈਂਕੋ ਅਤੇ ਐਗਨੇਲੋ ਨੂੰ ਅਤੇ ਸਾਰੇ ਪੁਰੋਹਿਤਾਂ ਨਾਲ ਪਿਆਰ ਦੀ ਸੰਪੂਰਨਤਾ ਵਿੱਚ ਕਾਇਮ ਰੱਖ। ਸਾਡੇ ਭੈਣ ਭਰਾਵਾਂ ਨੂੰ ਯਾਦ ਕਰ ਜਿਹੜੇ ਜੀ ਉੱਠਣ ਦੀ ਉਮੀਦ ਨਾਲ ਸੋ ਗਏ ਹਨ ਅਤੇ ਉਹਨਾਂ ਸਾਰਿਆਂ ਨੂੰ ਵੀ ਜੋ ਤੇਰੇ ਰਹਿਮ ਵਿੱਚ ਮਰ ਗਏ ਹਨ, ਇਹਨਾਂ ਦਾ ਤੂੰ ਆਪਣੀ ਹਜ਼ੂਰੀ ਦੇ ਚਰਨ ਵਿੱਚ ਸਵਾਗਤ ਕਰ। ਹੇ ਪ੍ਰਭੂ, ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਸਾਰਿਆਂ ਉੱਤੇ ਦਇਆ ਕਰ ਤਾਂ ਜੋ ਤਨ ਕੁਵਾਰੀ ਮਰੀਅਮ ਖੁਦਾ ਦੀ ਮਾਂ ਦੇ ਨਾਲ, ਉਸੇ ਕੁਵਾਰੀ ਦੇ ਮੁਬਾਰਕ ਵਰਸੰਤ ਯੂਸਫ ਦੇ ਨਾਲ, ਤਨ ਰਸੂਲਾਂ ਅਤੇ ਸਾਰੇ ਸੰਤਾਂ ਨਾਲ ਜਿਨ੍ਹਾਂ ਨੇ ਸਾਰੇ ਯੁਗਾਂ ਵਿੱਚ ਤੈਨੂੰ ਖੁਸ਼ੀ ਕੀਤਾ ਹੈ, ਅਸੀਂ ਸਦੀਵੀ ਜੀਵਨ ਦੇ ਵਾਰਸ ਹੋਣ ਦੇ ਇਕਦਾਰ ਬਣ ਜਾਵਾਂਗੇ ਅਤੇ ਤੇਰੇ ਬੇਟੇ ਯਿਸੂ ਮਸੀਹ ਦੇ ਰਾਹੀਂ ਤੇਰੀ ਵਡਿਆਈ ਅਤੇ ਉਸਤਤ ਕਰਾਂਗੇ। ਉਸ ਦੇ ਰਾਹੀਂ ਅਤੇ ਉਸਦੇ ਨਾਲ ਅਤੇ ਉਸਦੇ ਵਿੱਚ ਏ ਖੁਦਾ ਪੂਰੀ ਕੁਦਰਤ ਵਾਲੇ ਬਾਪ, ਰੂਪਾਕ ਦੀ ਏਕਤਾ ਵਿੱਚ ਸਭ ਜਲਾਲ ਅਤੇ ਵਡਿਆਈ ਤੇਰੀ ਹੀ ਹੈ, ਸਦਾ ਤੋਂ ਸਦਾ ਠੀਕ। ਅਸੀਂ ਸਾਰੇ ਰਲ ਕੇ ਖੁਦਾ ਦੇ ਰਾਜ ਆਉਣ ਲਈ ਪ੍ਰਾਰਥਨਾ ਕਰੀਏ ਜਿਵੇਂ ਪ੍ਰਭੂ ਨੇ ਸਾਨੂੰ ਸਿਖਾਇਆ ਹੈ। ਜਿਹੜਾ ਅਸਮਾਨ ਦੇ ਹੈ ਸਾਡੇ ਬਾਪ, ਜਿਹੜਾ ਅਸਮਾਨ ਦੇ ਤੇਰਾ ਨਾਮ ਪਾਕ ਸਦਾ ਮੰਨਿਆ ਜਾਵੇ, ਤੇਰਾ ਨਾਮ ਪਾਕ ਸਦਾ ਮੰਨਿਆ ਜਾਵੇ ਹੈ ਸਾਡੇ ਬਾਪ, ਜਿਹੜਾ ਅਸਮਾਨ ਦੇ ਆਵੇ ਹੋਵੇ ਤੇਰੀ ਮਰਜ਼ੀ, ਜਿਸ ਤਰ੍ਹਾਂ ਅਸਮਾਨ ਦੀ ਜ਼ਮੀਨ ਦੀ ਹੋਵੇ,
ਇਹ ਪ੍ਰਭੂ ਸੇ ਪ੍ਰਾਰਥਨਾ ਕਰਦੇ ਹਾਂ ਸਭ ਬੁਰਾਈ ਤੋਂ ਸਾਨੂੰ ਬਚਾ ਆਪਣੇ ਰਹਿਮ ਨਾਲ ਸਾਡੇ ਦਿਨਾਂ ਵਿੱਚ ਸ਼ਾਂਤੀ ਦੇ ਤਾਂ ਜੋ ਤੇਰੀ ਦਇਆ ਦੀ ਮਦਦ ਨਾਲ ਅਸੀਂ ਹਮੇਸ਼ਾ ਗੁਨਾਹ ਤੋਂ ਮੁਕਤ ਰਹੀਏ ਅਤੇ ਹਰ ਮੁਸੀਬਤ ਤੋਂ ਸੁਰੱਖਿਅਤ ਰਹੀਏ ਜਿਵੇਂ ਮੁਬਾਰਕ ਉਮੀਦ ਰੱਖਦੇ ਹੋਏ ਅਸੀਂ ਯਿਸੂ ਮਸੀਹ ਸਾਡੇ ਮੁਕਤੀਦਾਤੇ ਦੇ ਆਉਣ ਦੀ ਉਡੀਕ ਕਰਦੇ ਹਾਂ। ਕੁਦਰਤੀ ਪ੍ਰਤਾਪ ਤੇਰਾ ਹੈ, ਸਦਾ ਤੂੰ ਹੈ, ਸਦਾ ਤੀਕ ਰਹੇਗਾ, ਸਦਾ ਤੂੰ ਹੈ, ਸਦਾ ਤੀਕ ਰਹੇਗਾ, ਸਦਾ ਤੂੰ ਹੈ, ਸਦਾ ਤੀਕ ਰਹੇਗਾ। ਇਹ ਪ੍ਰਭੂ ਯਿਸੂ ਮਸੀਹਾ ਤੂੰ ਆਪਣੇ ਰਸੂਲਾਂ ਨੂੰ ਆਖੀ ਮੈਂ ਤੁਹਾਨੂੰ ਸ਼ਾਂਤੀ ਦਿੰਦਾ ਹਾਂ, ਆਪਣੀ ਸ਼ਾਂਤੀ ਮੈਂ ਤੁਹਾਨੂੰ ਪ੍ਰਦਾਨ ਕਰਦਾ ਹਾਂ। ਤੂੰ ਸਾਡੇ ਗੁਨਾਹਾਂ ਨੂੰ ਨਹੀਂ ਸਗੋਂ ਆਪਣੀ ਕਲੀਸੀ ਦੇ ਮਾਨ ਵੇਖ ਅਤੇ ਉਸਨੂੰ ਆਪਣੀ ਮਰਜ਼ੀ ਮੁਤਾਬਿਕ ਸ਼ਾਂਤੀ ਅਤੇ ਏਕਤਾ ਪ੍ਰਦਾਨ ਕਰ। ਤੂੰ ਜੋ ਜੀਉਂਦਾ ਅਤੇ ਰਾਜ ਕਰਦਾ ਹੈ ਸਦਾ ਤੋਂ ਸਦਾ ਤੀਕ। ਆਮੀਨ। ਪ੍ਰਭੂ ਦੀ ਸ਼ਾਂਤੀ ਸਦਾ ਤੁਹਾਡੇ ਨਾਲ ਹੋਵੇ ਅਤੇ ਤੁਹਾਡੀ ਰੂਹ ਨਾਲ ਵੀ ਹੋਵੇ। ਦੇਖੋ ਖੁਦਾ ਦੀ ਲੇਲਾ, ਇਹਨੂੰ ਵੇਖੋ ਜਿਹੜੇ ਸੰਸਾਰ ਦੇ ਗੁਨਾਹ ਚੁਗਲੇ ਜਾਂਦਾ ਹੈ, ਤਨ ਹਨ ਉਹ ਜਿਹੜੇ ਉਸਦੇ ਭੋਜਨ ਦੇ ਲਈ ਸਦੇ ਗਏ ਹਨ। ਐ ਪ੍ਰਭੂ ਮੈਂ ਯੋਗ ਨਹੀਂ ਹਾਂ ਕਿ ਤੂੰ ਮੇਰੇ ਛੱਤ ਥੱਲੇ ਆਵੇ, ਪਰ ਇੱਕ ਹੀ ਸ਼ਬਦ ਆਗ ਤਾਂ ਮੇਰੀ ਰੂਹ ਚੰਗੀ ਹੋ ਜਾਵੇਗੀ। ਦੁਆ ਪਾਕ ਸ਼ਰਾਕਤ ਲੈਣ ਤੋਂ ਪਹਿਲਾਂ, ਐ ਮੁਬਾਰਕ ਮਰੀਅਮ, ਤੇਰਾ ਪਿਆਰਾ ਬੇਟਾ ਰੋਟੀ ਦੇ ਰੂਪ ਵਿੱਚ ਸਾਡੇ ਦਿਲਾਂ ਵਿੱਚ ਆਉਣ ਵਾਲਾ ਹੈ, ਸਾਡੇ ਲਈ ਦੁਆ ਕਰ ਤਾਂ ਕਿ ਅਸੀਂ ਵੀ ਤੇਰੇ ਵਾਂਗੂ ਉਸ ਨੂੰ ਮੰਨੀਏ ਅਤੇ ਪਿਆਰ ਕਰੀਏ। ਐ ਸੰਤ ਯੂਸਫ, ਜਿਸ ਤਰ੍ਹਾਂ ਤੂੰ ਮਸੀਹ ਨੂੰ ਪਾਲਿਆ, ਉਸੇ ਤਰ੍ਹਾਂ ਸਾਨੂੰ ਵੀ ਉਸਦੀ ਸੇਵਾ ਕਰਨੀ ਸਿਖਾ। ਆਮੀਨ।
ਸ਼ਕਤ ਲੈਣ ਦੇ ਪਿੱਛੋਂ ਸੀਸੇ ਦਾ ਅਮਲ ਐ ਇਲਾਹੀ ਯੀਸੂ ਜਿਹੜਾ ਸੱਚਮੁੱਚ ਮੇਰੇ ਦਿਲ ਵਿੱਚ ਆਇਆ ਹੈ ਮੈਂ ਸਾਰਿਆਂ ਫਰਿਸ਼ਤਿਆਂ ਅਤੇ ਪਾਕ ਲੋਕਾਂ ਨਾਲ ਤੈਨੂੰ ਸੀਸਾ ਕਰਦੀ ਹਾਂ ਤੂੰ ਮੇਰਾ ਖਾਲਿਕ ਅਤੇ ਮਾਲਿਕ ਹੈ ਤੇਰੀ ਬਜ਼ੁਰਗੀ ਵਡਿਆਈ ਅਤੇ ਬੰਦਗੀ ਸਦਾ ਤੀਕਰ ਅਤੇ ਸਾਰੀ ਜ਼ਮੀਨ ਦੇ ਕੰਢਿਆਂ ਤੀਕਰ ਕੀਤੀ ਜਾਵੇ ਐ ਮਿਹਰਬਾਨ ਯੀਸੂ ਮੈਂ ਤੇਰੀਆਂ ਰਹਿਮਤਾਂ ਦੇ ਬਦਲੇ ਤੈਨੂੰ ਕੀ ਦੇਵਾਂ ਮੈਂ ਕੱਖ ਅਤੇ ਮਿੱਟੀ ਕਿਸ ਤਰ੍ਹਾਂ ਤੇਰਾ ਸ਼ੁਕਰ ਕਰਾਂ ਮੈਂ ਤੇਰੀਆਂ ਰਹਿਮਤਾਂ ਦੇ ਗੀਤ ਸਦਾ ਗਾਵਾਂਗੀ ਮੈਂ ਆਪਣੇ ਬਦਨ ਅਤੇ ਰੂਹ ਖਿਆਲਾਂ ਅਤੇ ਦਲੀਲਾਂ ਗੱਲਾਂ ਅਤੇ ਕੰਮਾਂ ਖੁਸ਼ੀਆਂ ਅਤੇ ਦੁੱਖਾਂ ਨਾਲੇ ਜ਼ਿੰਦਗੀ ਅਤੇ ਮੌਤ ਨੂੰ ਤੇਰੀ ਨਜ਼ਰ ਕਰਦੀ ਹਾਂ ਮੇਰੇ ਬਦਨ ਨੂੰ ਲੈ ਇਹਦੇ ਵਿੱਚ ਵਸ ਅਤੇ ਨੂੰ ਸਭ ਗੁਨਾਹੀ ਸ਼ਹਿਬਤ ਤੋਂ ਸਾਫ਼ ਰੱਖ ਮੇਰੀ ਮਰਜ਼ੀ ਨੂੰ ਲੈ ਅਤੇ ਨੂੰ ਆਪਣੀ ਮਰਜ਼ੀ ਉੱਤੇ ਚਲਾ ਮੇਰੀ ਯਾਦ ਨੂੰ ਲੈ ਅਤੇ ਇਹਦੇ ਵਿੱਚ ਰਿਹਾ ਕਰ ਤਾਂ ਜੋ ਮੈਂ ਤੈਨੂੰ ਕਦੀ ਨਾ ਭੁੱਲਾਂ ਮੇਰੀ ਅਕਲ ਨੂੰ ਲੈ ਇਹਨੂੰ ਵਧਾ ਤਾਂ ਜੋ ਮੈਂ ਤੈਨੂੰ ਵਧੀਕ ਜਾਣਾ ਅਤੇ ਪਿਆਰ ਕਰਾਂ ਮੈਨੂੰ ਸਾਰੇ ਨੂੰ ਲੈ ਤਾਂ ਜੋ ਮੈਂ ਸਭ ਕੁਛ ਤੇਰੇ ਹੀ ਪਿਆਰ ਵਾਸਤੇ ਕਰਿਆ ਕਰਾਂਗੀ ਆਮੇਨ ਅਸੀਂ ਪ੍ਰਾਰਥਨਾ ਕਰੀਏ ਇਹ ਪ੍ਰਭੂ ਇਹਨਾਂ ਪਾਕ ਸੁਗਾਤਾਂ ਰਾਹੀਂ ਜੋ ਅਸੀਂ ਹਾਸਿਲ ਕੀਤਾ ਹੈ ਆਪਣੇ ਫਸਲ ਨੂੰ ਸਾਡੇ ਵਿੱਚ ਸੰਪੂਰਨ ਕਰ ਜਿਸ ਤਰ੍ਹਾਂ ਤੂੰ ਨਬੀ ਸ਼ਮਾਉਣ ਦੀ ਆਸ਼ ਨੂੰ ਪੂਰਾ ਕੀਤਾ ਕਿ ਜਦ ਤੱਕ ਉਹ ਮਸੀਹ ਦੇ ਦਰਸ਼ਨ ਨਾ ਕਰੇ ਉਹ ਮੌਤ ਨਹੀਂ ਦੇਖੇਗਾ ਉਸੇ ਤਰ੍ਹਾਂ ਬਖਸ਼ ਦੇ ਕੇ ਅਸੀਂ ਜੋ ਮਸੀਹ ਨੂੰ ਮਿਲਣ ਲਈ ਜਾ ਰਹੇ ਹਾਂ ਸਦੀ ਵੀ ਜੀਵਨ ਦਾ ਇਨਾਮ ਹਾਸਿਲ ਕਰੀਏ ਸਾਡੇ ਪ੍ਰਭੂ ਮਸੀਹ ਦੇ ਰਾਹੀਂ ਆਮੀਨ ਪ੍ਰਭੂ ਤੁਹਾਡੇ ਨਾਲ ਹੋਵੇ ਅਤੇ ਤੁਹਾਡੇ ਰੂਹ ਨਾਲ ਵੀ ਹੋਵੇ ਪੂਰੀ ਕੁਦਰਤ ਵਾਲੇ ਖੁਦਾ ਬਾਪ ਅਤੇ ਬੇਟਾ ਅਤੇ ਰੂਹ ਪਾਕ ਤੁਹਾਨੂੰ ਆਸ਼ੀਰਵਾਦ ਦੇਵੇ ਆਮੀਨ ਕੁਰਬਾਨੀ ਚੜਾਈ ਗਈ ਇਸ ਚਾਂਦੀ ਨਾਲ ਜਾਓ ਖੁਦਾ ਦਾ ਸ਼ੁਕਰ ਹੋਵੇ ਯਾਦ ਕਰ ਐ ਨਿਹਾਇਤ ਮਿਹਰਬਾਨ ਭਾਰੀ ਮਰੀਮ ਭਾਈ ਕਦੇ ਨਹੀਂ ਸੁਣਿਆ ਗਿਆ ਕੋਈ ਵੀ ਤੇਰੀ ਪਨਾਹ ਲੱਭਦੇ ਆ ਤੇਰੀ ਮਦਦ ਚਾਹੁੰਦੇ ਆ ਤੇਰੀ ਸਿਫਾਰਿਸ਼ ਮੰਗਦੇ ਆ ਤਿੱਥੋਂ ਖਾਲੀ ਗਿਆ ਹੋਵੇ ਐ ਕੁਆਰੀ ਕੁਆਰਿਆਂ ਦੀ ਅਤੇ ਮੇਰੀ ਮਾਂ ਮੈਂ ਤਸੱਲੀ ਨਾਲ ਤੇਰੇ ਕੋਲ ਨੱਸੀ ਆਉਂਦੀ ਹਾਂ ਅਤੇ ਤੇਰੇ ਅੱਗੇ ਖਲੋ ਕੇ ਮੈਂ ਗੁਨਾਹੀ ਰੋਂਦੀ ਹਾਂ ਐ ਦੇ ਤਾਰੀ ਹੋਈ ਕਲਾਮ ਦੀ ਮਾਂ
मेरी आरज़ू नू हकीर ना जान सगो मेहरबान ना सुनियत ते कबूल करी आमीन। शांति दराने मुबारक मां मरियम साडे लई दुआ कर। सिंध यात्रा लई प्रार्थना ए रूपाक असीं मिलके तेरे नाम विच तेरे हजूर इकट्ठे होए हां तू ही केवल साडा मार्गदर्शक होके साडे दिलां विच अपना वास बना सानू सच्ची राह ते चलण अते उसे दी पैरवी करनी सिखा। असीं कमजोर अते पापी हां सानू शांति फिराउण तों बचा बख्शे की अज्ञानता सानू गलत राहें ना पावे अते ना ही पाखात साडे कारजां नू प्रभावित करे सानू तेरे विच अपनी एकता दी खोज करन दे तां जो असीं मिल जुल के अनंत जीवन वल यात्रा कर सकीए अते सच्चाई दे राह अते इंसाफ तों ना भटकीए। ए सब असीं मंगदे हां तेरे तों जो बाप अते बेटे दी सांझ विच हर थां अते हर वेले कारशील है सदा तो सदा तिकर आमीन। सारे कॉन्सक्रेटेड लोकां नूं वधाई दिंदे हां। धन्यवाद।